हाँ जी, सत श्री अकाल दोस्तों। ओम ग्लोबल फेसबुक पेज तो फिर एक बार मेलबर्न तो लाइव हुए हैं ऑस्ट्रेलिया स्टूडेंट वीजा दे अपडेट्स लेके। थोड़ी देर कुछ सेकंड वेट करांगे ताकि साडे होर दर्शक साडे नाल जुड़ जान। ये तो पहला आप स्टूडेंट वीजा नु लेके या ऑस्ट्रेलिया नु लेके विजिटर वीजा या कोई भी ऑस्ट्रेलिया बारे जानकारी है, कोई थोड़े सवाल ने उन्हां नु लेके एड्रेस किया जाएगा तो उन्होंने बारे इनफॉरमेशन दी जाएगी। कुछ क सेकंड होर वेट करांगे कि साडे दर्शक साडे नाल जुड़ जान। इस तो पहला आप ये सारी इनफॉरमेशन दईए। मीन वाइल जे थोड़े कोई भी सवाल स्टूडेंट वीजा नूं लैके या विजिटर वीजा या किसी भी तरह के वीजा नूं लैके पेरेंट्स पार्टनर स्पाउस तुसी इस लाइव वीडियो दे थल्ले पोस्ट कर सकते हैं। कोशिश करांगे जी ज्यादा तो ज्यादा सवालों के जवाब दिते जान ताकि जो भी थोड़ी इनक्वायरीज है इन्हां वीजास नूं लैके वो सारी एड्रेस की जान। हाँ जी, एक बार फिर तो जी मैं इंट्रोडक्शन दवा जी। मेरा नाम सुमित खन्ना है। मैं एक रजिस्टर्ड माइग्रेशन एजेंट, रजिस्टर्ड विद माइग्रेशन एजेंट्स रजिस्ट्रेशन अथॉरिटी इन ऑस्ट्रेलिया, जिन्हों किसी मारा एजेंट भी कह सकते हो। तो आप अज मेलबर्न तो लाइव हुए हैं स्टूडेंट वीजा नू लैके या विजिटर वीजा या किसी होर वीजा नू भी लैके इनफॉरमेशन दी जाएगी। स्टूडेंट वीजा नू लैके सब तो हॉट टॉपिक जिहड़ा रीसेंटली तुसी न्यूज़ दे विच सुनिया होना या साडी वीडियोज़ दे विच भी देखिया होना, नवी कंडीशन ऑस्ट्रेलिया जिहड़ी लैके आ रही सी A204 A204B। ये कंडीशन कहदियां है कि जे तुसी एक पर्टिकुलर सैक्टर दे विचों तुसी अपना कोर्स नहीं चेंज कर सकते, अपनी पढ़ाई नहीं चेंज कर सकते। पहली जिहड़ी कंडीशन सी A202, वो ज्यादातर तुहाडे AQF लैवल नूं लैके सी, पढ़ाई दे लैवल नूं लैके, बट ए वाली कंडीशन ओवरऑल कोर्स चेंज नूं लैके। इस कंडीशन दी इंप्लीमेंटेशन दी जदों क्लैरिटी आएगी वह भी तुहाडे नाल शेयर की जाएगी, बट फॉर द टाइम बींग हजे स्टूडेंट वीजाज ते या इंडिया तो जिहड़े स्टूडेंट वीजाज इशू होए हैं उन्हां ते नहीं देखी गई, बट फ्यूचर दे विच हो सकदा है कंडीशन दा वरतो लिया जा सके। स्टूडेंट वीजा की जो गल करिए इंडिया तो सक्सेस रेट स्टूडेंट वीजा का, पहली गल जेडे की वीजाज ऑलमोस्ट 1 वीक के अंदर 10 दिन हायर एजुकेशन का जिद आउटकम आता सीगा, उन्हां वीजाज नूं अज की रेट दे विच ऑलमोस्ट 2 महीने का प्रोसैसिंग टाइम लग रहा है। वो 2 महीने का प्रोसैसिंग टाइम इस करके लग रहा है, इन्हों 2 महीनों के थोरो चैकिंग डॉक्यूमेंट्स की, थोड़े फाइनैशियल की, ਤੁਹਾਡੇ ਅਕੈਡੈਮਿਕਸ ਦੀ ਜਾਂ ਹੋਰ ਡਾਕੂਮੈਂਟ ਜਿਹੜੀ ਤੁਹਾਡੀ ਐਪਲੀਕੇਸ਼ਨ ਦੇ ਨਾਲ ਲੱਗੇ ਹੈ ਉਹਨਾਂ ਦੀ ਸਾਰੀ ਥੋਰੋ ਚੈਕਿੰਗ ਹੁੰਦੀ ਹੈ ਅਤੇ ਉਹਦੇ ਬੇਸਿਸ 'ਤੇ ਤੁਹਾਨੂੰ ਵੀਜ਼ਾ ਗ੍ਰਾਂਟ ਕੀਤਾ ਹੁੰਦਾ। ਚਾਹੇ ਤੁਸੀਂ ਵੈਟ ਸੈਕਟਰ ਦੇ ਵਿੱਚ ਅਪਲਾਈ ਕੀਤਾ ਹੈ, ਵੈਟ ਸੈਕਟਰ ਮਾਨੇ ਤੁਹਾਡੇ ਡਿਪਲੋਮਾ ਲੈਵਲ ਦੇ ਕੋਰਸਿਸ, ਤੁਹਾਡੇ ਐਡਵਾਂਸ ਡਿਪਲੋਮਾ ਲੈਵਲ ਦੇ ਜਾਂ ਸਰਟੀਫਿਕੇਟ 3 ਜਾਂ 4 ਲੈਵਲ ਦੇ ਜਿਹੜੇ ਕੋਰਸਿਸ ਨੇ ਉਹਨਾਂ ਨੂੰ ਵੋਕੇਸ਼ਨਲ ਐਜੂਕੇਸ਼ਨ ਸੈਕਟਰ ਦੇ ਅੰਦਰ ਗਿਣਿਆ ਜਾਂਦਾ ਹੈ, ਵੇਅਰ ਐਸ ਜਿਹੜੀ ਹਾਇਰ ਐਜੂਕੇਸ਼ਨ ਹੈ ਤੁਹਾਡੀ ਬੈਚਲਰਸ ਤੇ ਤੁਹਾਡੀ ਮਾਸਟਰਸ ਉਹਦੇ ਵਿੱਚ ਗਿਣਿਆ ਜਾਂਦਾ ਹੈ। ਦੋਨਾਂ ਦੇ ਵਿੱਚ ਸਕਸੈਸ ਰੇਟ ਵਧੀਆ, ਡਿਪੈਂਡਿੰਗ ਤੁਹਾਡੀ ਕੀ ਪ੍ਰੋਫਾਈਲ ਹੈ, ਕਿਹੜੇ ਸਾਲ ਦੇ ਤੁਸੀਂ ਪਾਸ ਆਊਟ ਹੋ, ਤੁਹਾਡੇ ਆਇਲਸ ਜਾਂ PT ਦੇ ਵਿੱਚ ਕੀ ਬੈਂਡ ਨੇ, ਤੁਹਾਡੇ ਫਾਈਨੈਂਸ਼ੀਅਲਸ ਕੀ ਨੇ, ਅਤੇ ਕਿਹੜੇ ਕਾਲਜ ਜਾਂ ਕਿਹੜੇ ਇੰਸਟੀਟਿਊਟ ਦੇ ਵਿੱਚ ਤੁਸੀਂ ਪੜ੍ਹਾਈ ਕਰਨਾ ਜਾਣਾ ਚਾਹੁੰਦੇ ਹੋ। ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ੇ ਲਈ ਜਿਹੜਾ ਸਭ ਤੋਂ ਮੇਨ ਕ੍ਰਾਈਟੀਰੀਆ ਮੀਟ ਕਰਨਾ ਇੰਪੋਰਟੈਂਟ ਹੈਗਾ ਤੁਹਾਡਾ ਜੈਨੂਇਨ ਟੈਂਪਰਰੀ ਐਂਟਰੈਂਟ। ਆਪਾਂ ਹਰ ਵਾਰ ਹਰ ਵੀਡੀਓ ਦੇ ਵਿੱਚ ਜਾਂ ਹਰ ਕਾਉਂਸਲਿੰਗ ਕਿਸੇ ਵੀ ਸਟੂਡੈਂਟ ਨੂੰ ਮਿਲਦੇ ਹਾਂ, ਚਾਹੇ ਔਨਸ਼ੋਰ ਹੋਵੇ ਚਾਹੇ ਆਫਸ਼ੋਰ ਹੋਵੇ, ਇੱਕ ਜੈਨੂਇਨ ਟੈਂਪਰਰੀ ਐਂਟਰੈਂਟ ਕ੍ਰਾਈਟੀਰੀਆ ਮੀਟ ਕਰਨਾ ਬਹੁਤ ਇੰਪੋਰਟੈਂਟ ਹੈ। ਇਹ ਕ੍ਰਾਈਟੀਰੀਆ ਉਹ ਹੈ ਜਿਹੜਾ ਇੱਕ ਕੇਸ ਆਫਿਸਰ ਆਪਣੀ ਡਿਸਕ੍ਰਿਪਸ਼ਨ ਤੇ ਲੀਗਲੀ ਉਹਨੂੰ ਇੰਪੋਜ਼ ਕਰ ਸਕਦਾ ਹੈ ਕਿ ਜੀ ਤੁਸੀਂ GTE ਕ੍ਰਾਈਟੀਰੀਆ ਨਹੀਂ ਮੀਟ ਕਰਦੇ ਜਾਂ ਕਰਦੇ ਹੋ। ਹੁਣ ਉਹ GTE ਕ੍ਰਾਈਟੀਰੀਆ ਮੀਟ ਕਰਨ ਲਈ ਤੁਹਾਡੀ ਓਵਰਆਲ ਐਪਲੀਕੇਸ਼ਨ ਦੇਖੀ ਜਾਂਦੀ ਹੈ। ਦੋ ਚੀਜ਼ਾਂ ਹੁੰਦੀਆਂ, ਇੱਕ ਚੀਜ਼ ਹੈ ਜੀ ਐਪਲੀਕੇਸ਼ਨ ਅਪਲਾਈ ਕਰਨਾ, ਵੀਜ਼ਾ ਅਪਲਾਈ ਕਰਨਾ, ਦੂਜਾ ਹੈ ਵੀਜ਼ਾ ਲੈ ਕੇ ਆਉਣਾ। ਵੀਜ਼ਾ ਅਪਲਾਈ ਕਰਨ ਨੂੰ 15-20 ਮਿੰਟ ਲੱਗਦੇ ਨੇ। ਕੋਈ ਵੀ ਏਜੰਟ ਇਮੀ ਅਕਾਊਂਟ ਬਣਾ ਕੇ ਤੁਸੀਂ ਗੂਗਲ ਤੇ ਸਰਚ ਕਰੋ ਆਸਟ੍ਰੇਲੀਆ ਇਮੀ ਅਕਾਊਂਟ, ਇੱਕ ਤੁਹਾਨੂੰ ਈਮੇਲ ਐਡਰੈਸ ਤੇ ਪਾਸਵਰਡ ਚਾਹੀਦਾ, ਉਹਦੇ ਨਾਲ ਤੁਸੀਂ ਇਮੀ ਅਕਾਊਂਟ ਬਣਾ ਕੇ ਉਹਦੇ ਤੇ ਅਪਲਾਈ ਕਰ ਸਕਦੇ। ਕੋਈ ਵੀ ਅਪਲਾਈ ਕਰ ਸਕਦਾ ਜਿਹੜਾ ਥੋੜੀ ਬਹੁਤੀ ਇੰਗਲਿਸ਼ ਬੋਲ ਲੈਂਦਾ ਜਾਂ ਜਿਹਦੇ 5.5-5 ਬੈਂਡ ਵੀ ਆਉਂਦੇ ਉਹ ਵੀ ਅਪਲਾਈ ਕਰ ਸਕਦਾ। ਬਟ ਐਂਡ ਆਫ ਦਾ ਡੇ ਅਪਲਾਈ ਕਰਨਾ ਤੁਹਾਡਾ ਮੋਟਿਵ ਹੈ ਜਾਂ ਵੀਜ਼ਾ ਲੈ ਕੇ ਆਉਣਾ ਤੁਹਾਡਾ ਮੋਟਿਵ ਹੈ, ਠੀਕ ਹੈ। ਓਮ ਗਲੋਬਲ ਦੀ ਟੀਮ ਇੱਕ ਮਾਈਗ੍ਰੇਸ਼ਨ ਐਕਸਪਰਟ ਵੀਜ਼ਾ ਐਕਸਪਰਟ ਜਾਂ ਇੰਨੇ ਸਾਲ ਦਾ ਜਿਹੜਾ ਸਾਡਾ ਐਕਸਪੀਰੀਅੰਸ ਹੈ ਤੁਹਾਡੀ ਐਪਲੀਕੇਸ਼ਨ ਤੇ ਵਰਕ ਕਰਦਾ ਹੈ।
ਕੀ ਤੁਹਾਡੀ ਐਪਲੀਕੇਸ਼ਨਸ ਕਿਹੜੇ ਪੋਜ਼ਿਟਿਵ ਨੇ, ਜਾਂ ਕਿਸ ਤਰ੍ਹਾਂ ਦੀ ਐਪਲੀਕੇਸ਼ਨਸ ਨੇ ਜਿਨ੍ਹਾਂ ਦਾ ਵੀਜ਼ਾ ਆਊਟਕਮ ਆਉਂਦਾ ਹੈ, ਜਾਂ ਕਿੱਦਾਂ ਦੀਆਂ ਪ੍ਰੋਫਾਈਲਸ ਨੂੰ ਕੇਸ ਆਫੀਸਰ ਅਸੈਸ ਕਰਕੇ ਪੋਜ਼ਿਟਿਵ ਆਊਟਕਮ ਦਿੰਦਾ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੀ ਪ੍ਰੋਫਾਈਲ ਦੇ ਤੁਹਾਡੇ ਫੇਵਰ 'ਚ ਨਹੀਂ ਜਾਂਦੀਆਂ, ਤਾਂ ਕਿੱਦਾਂ ਉਹਨਾਂ ਨੂੰ ਬੈਟਰ ਤਰੀਕੇ ਦੇ ਨਾਲ ਕੇਸ ਆਫੀਸਰ ਨੂੰ ਦਿਖਾਇਆ ਜਾਂਦਾ, ਕੀ ਜਸਟੀਫਿਕੇਸ਼ਨ ਦਿੱਤੀ ਜਾ ਸਕਦੀ ਹੈ, ਕੀ ਤੁਹਾਡੇ ਕੋਰਸ ਦੀ ਰੈਲੇਵੈਂਸੀ ਹੈ ਤੁਹਾਡੀ ਪ੍ਰੀਵੀਅਸ ਸਟੱਡੀਜ਼ ਦੇ ਨਾਲ, ਕੀ ਤੁਹਾਡਾ ਸਪਾਊਸ ਤੁਹਾਡੇ ਨਾਲ ਜਾ ਰਿਹਾ, ਤੁਸੀਂ ਸਪਾਊਸ ਦੇ ਨਾਲ ਵੀ ਜਾ ਸਕਦੇ ਹੋ, ਬਟ ਉਹਦੇ ਲਈ ਇੰਪੋਰਟੈਂਟ ਹੈ ਸਪਾਊਸ ਦੀ ਪ੍ਰੋਫਾਈਲ ਦੇਖਣਾ, ਪਲੱਸ ਕਿਹੜੀ ਯੂਨੀਵਰਸਿਟੀ ਤੁਸੀਂ ਐਡਮਿਸ਼ਨ ਲੈ ਕੇ ਜਾ ਰਹੇ ਹੋ, ਕਿੱਥੇ ਤੁਸੀਂ ਪੜ੍ਹਾਈ ਕਰ ਰਹੇ ਹੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਓਵਰਆਲ ਦੇਖੀਆਂ ਜਾਂਦੀਆਂ, ਸਿਰਫ ਇੱਕ ਐਪਲੀਕੇਸ਼ਨ COE ਲੈ ਕੇ ਜਾਂ ਪਾਸਪੋਰਟ ਲੈ ਕੇ ਨਹੀਂ ਅਪਲਾਈ ਹੁੰਦੀ, ਇਹਦੇ ਵਿੱਚ ਬਹੁਤ ਇੰਪੋਰਟੈਂਟ ਹੈ ਕਿ ਉਸ ਫਾਈਲ ਨੂੰ, ਉਸ ਐਪਲੀਕੇਸ਼ਨ ਨੂੰ ਐਨਾਲਾਈਜ਼ ਕੀਤਾ ਜਾਵੇ, ਤਾਂ ਉਹਦੇ ਬੇਸਿਸ 'ਤੇ ਤੁਹਾਡਾ ਵੀਜ਼ਾ ਅਪਲਾਈ ਕੀਤਾ ਜਾਵੇ। ਇੱਕ ਜਦੋਂ ਤੁਸੀਂ ਏਜੰਟ ਚੂਜ਼ ਕਰਦੇ ਹੋ, ਜ਼ਰੂਰੀ ਨਹੀਂ ਹੈ ਉਹ ਏਜੰਟ ਚੂਜ਼ ਕਰਨਾ ਜਿਹੜਾ ਸਭ ਤੋਂ ਮਹਿੰਗਾ ਹੋਵੇ, ਜਾਂ ਏਜੰਟ ਜਿਹੜਾ ਸਭ ਤੋਂ ਸਸਤਾ ਹੋਵੇ, ਜਾਂ ਉਹ ਏਜੰਟ ਤੁਹਾਡਾ ਰਿਸ਼ਤੇਦਾਰ ਹੋਵੇ। ਏਜੰਟ ਚੂਜ਼ ਕਰਨ ਵੇਲੇ ਇਹ ਚੀਜ਼ ਜ਼ਰੂਰ ਦੇਖੋ, ਉਸ ਏਜੰਟ ਦਾ ਉਸ ਕੰਟਰੀ ਦੇ ਨਾਲ, ਸਪੈਸ਼ਲੀ ਆਸਟ੍ਰੇਲੀਆ ਨੂੰ ਲੈ ਕੇ ਕੀ ਐਕਸਪੀਰੀਅੰਸ ਹੈ, ਕਿੰਨੇ ਵੀਜ਼ਾਜ਼ ਉਸ ਏਜੰਟ ਨੇ ਆਸਟ੍ਰੇਲੀਆ ਦੇ ਦਵਾਏ ਹੈ ਪਾਸਟ ਦੇ ਵਿੱਚ, ਕਿੰਨੇ ਸਾਲਾਂ ਤੋਂ ਐਜ ਐਨ ਏਜੰਟ ਕੰਮ ਕਰ ਰਿਹਾ, ਕੀ ਉਹ ਏਜੰਟ ਰਜਿਸਟਰਡ ਹੈ, ਉਸ ਏਜੰਟ ਨੂੰ ਮਾਈਗ੍ਰੇਸ਼ਨ ਲਾਅ ਦੀ ਕਿੰਨੀ ਜਾਣਕਾਰੀ ਹੈ, ਜਾਂ ਇੱਕ SOP ਦੀ ਕਿੰਨੀ ਜਾਣਕਾਰੀ ਹੈ। ਜਿਹੜਾ ਏਜੰਟ ਆਪਣੀ ਇੰਗਲਿਸ਼ ਤੁਹਾਡੇ ਸਹੀ ਨਹੀਂ ਬੋਲ ਸਕਦਾ, ਕੰਪਿਊਟਰ ਨੂੰ ਕੰਪਿਊਟਰ ਕਹਿੰਦਾ, ਉਹ ਤੁਹਾਡਾ ਵੀਜ਼ਾ ਅਪਲਾਈ ਕਰੇਗਾ, ਤੁਹਾਨੂੰ ਸਕਸੈਸ ਰੇਟ ਲਿਆ ਕੇ ਦੇਵੇਗਾ। ਤੁਹਾਨੂੰ ਕੌਨਫੀਡੈਂਸ ਹੋਣਾ ਚਾਹੀਦਾ ਤੁਹਾਡੇ ਏਜੰਟ ਦੇ ਉੱਤੇ, ਤੁਸੀਂ ਇੱਕ ਏਜੰਟ ਨੂੰ ਜੇ ਦੇ ਰਹੇ ਹੋ, ਇੱਕ ਗੁਰੂ ਮੰਨ ਕੇ ਉਹਨੂੰ ਐਪਲੀਕੇਸ਼ਨ ਦੇ ਰਹੇ ਹੋ, ਉਹਦੇ ਹੱਥ ਦੇ ਵਿੱਚ ਆਪਣਾ ਫਿਊਚਰ ਦੇ ਰਹੇ ਹੋ ਕਿ ਉਹਨੇ ਤੁਹਾਨੂੰ ਵੀਜ਼ਾ ਦਵਾਉਣਾ, ਤੇ ਜੇ ਉਹੀ ਐਪਲੀਕੇਸ਼ਨ ਨੂੰ, ਚੰਗੀ ਐਪਲੀਕੇਸ਼ਨ ਨੂੰ ਰਿਫਿਊਜ਼ਲ ਦੇ ਤੌਰ ਤੇ ਉਹ ਤੁਹਾਨੂੰ ਵਾਪਸ ਕਰਦਾ, ਉਹ ਤੁਹਾਡਾ ਸੁਪਨੇ ਵੀ ਤੋੜਦਾ, ਤੇ ਪਲੱਸ ਜਿਹੜੀ ਤੁਹਾਡੀ ਆਸਟ੍ਰੇਲੀਆ ਦੀ ਓਪਰਚੁਨਿਟੀ ਹੈ, ਦਰਵਾਜ਼ਾ ਖੁੱਲ੍ਹਾ ਹੈਗਾ ਇੱਕ ਵੀਜ਼ੇ ਵਾਲਾ, ਉਹ ਵੀ ਬੰਦ ਕਰ ਦਿੰਦਾ। ਤੇ ਇਸ ਲਈ ਬਹੁਤ ਇੰਪੋਰਟੈਂਟ ਹੈ ਆਪਣਾ ਏਜੰਟ ਚੂਜ਼ ਕਰਨਾ। ਇਨ ਟਰਮਸ ਆਫ ਆਸਟ੍ਰੇਲੀਆ ਦਾ ਸਕਸੈਸ ਰੇਟ, ਅੱਜ ਦੀ ਡੇਟ ਦੇ ਵਿੱਚ ਵੀ ਬਹੁਤ ਹਾਈ ਹੈ, ਬਟ ਉਹਨਾਂ ਦਾ ਹੈ ਜਿਹੜੀਆਂ ਚੰਗੀ ਐਪਲੀਕੇਸ਼ਨ ਨੇ। ਚੰਗੀ ਐਪਲੀਕੇਸ਼ਨ ਕਿਹੜੇ ਈਅਰ ਦੇ ਤੁਸੀਂ ਪਾਸ ਆਊਟ ਹੋ, ਕੀ ਤੁਸੀਂ 2021 ਪਾਸ ਆਊਟ ਹੋ, ਤੁਹਾਡੇ ਆਈਲਟਸ ਦੇ ਵਿੱਚ 6 ਬੈਂਡ ਹੈ। ਜੇ ਤੁਸੀਂ 2020 ਵੀ ਪਾਸ ਆਊਟ ਹੋ, ਕੀ ਤੁਹਾਡੀ ਪ੍ਰੋਫਾਈਲ ਹੈ, ਤੁਸੀਂ ਉਸ 2020 ਤੋਂ ਲੈ ਕੇ ਹੁਣ ਤੱਕ ਕੋਈ ਜੋਬ ਕੀਤੀ ਹੈ, ਤੁਹਾਡੇ ਕੋਲ ਪਰੂਫ ਹੈਗਾ ਆਪਣੇ ਗੈਪ ਦਾ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਡਿਪਾਰਟਮੈਂਟ ਦੇਖਦਾ, ਇਹਨਾਂ ਚੀਜ਼ਾਂ ਨੂੰ ਐਨਾਲਾਈਜ਼ ਕਰਕੇ ਇੱਕ ਵੀਜ਼ਾ ਆਊਟਕਮ ਆਉਂਦਾ। ਫਿਰ ਉਹ ਤੋਂ ਬਾਅਦ ਗੱਲ ਕਰੀਏ ਲੈਵਲ ਦੀ, ਅਸੈਸਮੈਂਟ ਲੈਵਲ। ਸਾਨੂੰ ਪਤਾ ਹੈ ਕਿ ਆਸਟ੍ਰੇਲੀਆ ਦਾ ਅਸੈਸਮੈਂਟ ਲੈਵਲ 3 ਹੈ, ਸੋਰੀ ਇੰਡੀਆ ਦਾ ਅਸੈਸਮੈਂਟ ਲੈਵਲ 3 ਹੈ ਆਸਟ੍ਰੇਲੀਆ ਲਈ। ਇਹਦਾ ਮਤਲਬ ਤੁਸੀਂ ਜੇ ਕਿਸੇ ਵੀ ਅਸੈਸਮੈਂਟ ਲੈਵਲ 1 ਦੀ ਯੂਨੀਵਰਸਿਟੀ ਜਾਂ ਕਾਲਜ ਵਿੱਚ ਅਪਲਾਈ ਕਰਦੇ ਹੋ, ਤਾਂ ਤੁਹਾਡੇ ਵੀਜ਼ਾ ਚਾਂਸਿਸ ਜ਼ਿਆਦਾ ਵੱਧਦੇ ਨੇ, ਠੀਕ ਹੈ। ਬਟ ਇਹਦਾ ਮਤਲਬ ਇਹ ਨਹੀਂ ਕਿ ਲੈਵਲ 3 ਦੇ ਇੰਸਟੀਟਿਊਟ 'ਚ ਪੜ੍ਹਦੇ ਹੋ ਉੱਥੇ ਵੀਜ਼ਾਸ ਨਹੀਂ ਆਉਂਦੇ। ਇਹ ਰੀਸੈਂਟਲੀ ਸਾਡੇ ਕੁਝ ਸਕਸੈਸ ਰੇਟ ਨੇ ਲੈਵਲ 3 ਦੇ ਇੰਸਟੀਟਿਊਟਸ ਦੇ ਵੀ, ਜਿੱਥੇ ਇੰਡੀਅਨ ਐਪਲੀਕੈਂਟ, ਇੰਡੀਅਨ ਪਾਸਪੋਰਟ ਹੋਲਡਰ ਵਧੀਆ ਪ੍ਰੋਫਾਈਲ, ਵਧੀਆ ਜਸਟੀਫਿਕੇਸ਼ਨ ਕਰਕੇ ਉਹਨਾਂ ਨੂੰ ਵੀਜ਼ਾ ਆਊਟ ਕਰਨਾ ਹੈ। ਤੇ ਇਸ ਲਈ ਇਹ ਚੀਜ਼ ਨਹੀਂ ਮੰਨ ਕੇ ਜੇ ਆਪਾਂ ਚੱਲੀਏ ਕਿ ਜੀ ਕਿ ਲੈਵਲ 3 ਦੇ ਵਿੱਚ ਐਡਮਿਸ਼ਨ ਲਿੱਤੀ ਜਾਂ 2 ਦੇ ਵਿੱਚ ਐਡਮਿਸ਼ਨ ਲਿੱਤੀ, ਨਹੀਂ ਵੀਜ਼ਾ ਆਏਗਾ। ਉਹਦੇ ਵਿੱਚ ਵੀ ਸਕਸੈਸ ਰੇਟ ਹੈ, ਹਾਂਜੀ ਲੈਵਲ 1 ਤੋਂ ਥੋੜ੍ਹਾ ਜਿਹਾ ਘੱਟ ਹੈ, ਬਟ ਉਹਦੇ 'ਚ ਬਹੁਤ ਇੰਪੋਰਟੈਂਟ ਜਿਹੜੀ ਚੀਜ਼, ਅਗੇਨ ਬੈਕ ਟੂ ਦ ਸੇਮ ਪੁਆਇੰਟ, ਕਿ ਜਿਹੜੀ ਤੁਹਾਡੀ ਐਪਲੀਕੇਸ਼ਨ ਡਿਪਾਰਟਮੈਂਟ ਨੂੰ ਜਾਂਦੀ ਹੈ, ਜਿਹੜੀ ਤੁਹਾਡੀ GTE ਸਟੇਟਮੈਂਟ ਜਾਂਦੀ, ਜਿਹਨੂੰ ਆਪਾਂ ਸਬਮਿਸ਼ਨ ਵੀ ਕਹਿੰਦੇ ਹਾਂ, ਉਹ ਬਹੁਤ ਮਾਇਨੇ ਰੱਖਦੀ ਹੈ। ਇੱਕ ਮਾਈਗ੍ਰੇਸ਼ਨ ਏਜੰਟ ਦਾ ਰੋਲ ਕੀ ਹੈ ਤੁਹਾਡੀ ਐਪਲੀਕੇਸ਼ਨ ਦੇ ਵਿੱਚ, ਕਿ ਜਿਹੜੇ ਤੁਹਾਡੇ ਡਾਕੂਮੈਂਟਸ ਹੈ, ਜਿਹੜੇ ਤੁਹਾਡੀ ਪ੍ਰੋਫਾਈਲ ਹੈ, ਉਹਨੂੰ ਇੱਕ ਕੇਸ ਬਣਾ ਕੇ, ਉਹਦੀ ਸਬਮਿਸ਼ਨ ਬਣਾ ਕੇ ਡਿਪਾਰਟਮੈਂਟ ਨੂੰ ਪ੍ਰੈਜੈਂਟ ਕੀਤੀ ਜਾਂਦੀ ਹੈ, ਜਿਹੜਾ ਕਿ ਉਹ ਕੇਸ ਆਫੀਸਰ ਉਸ ਸਬਮਿਸ਼ਨ ਨੂੰ ਦੇਖਦਾ, ਉਹ ਰੀਜ਼ਨਸ ਦੇਖਦਾ ਕਿ ਕਿਉਂ ਤੁਸੀਂ ਆਸਟ੍ਰੇਲੀਆ ਪੜ੍ਹਨਾ ਚਾਹੁੰਦੇ ਹੋ, ਕਿਉਂ ਤੁਸੀਂ ਉਸ ਪਰਟੀਕੁਲਰ ਇੰਸਟੀਟਿਊਟ ਦੇ ਵਿੱਚ ਪੜ੍ਹਨਾ ਚਾਹੁੰਦੇ ਹੋ, ਜਾਂ ਉਸ ਪਰਟੀਕੁਲਰ ਕੋਰਸ ਦੇ ਵਿੱਚ ਪੜ੍ਹਨਾ ਚਾਹੁੰਦੇ ਹੋ। ਉਹ ਚਾਹੇ ਤੁਹਾਡੇ ਨਾਲ ਤੁਹਾਡਾ ਸਪਾਊਸ ਵੀ ਹੋਵੇ, ਡਜ਼ ਨਾਟ ਮੈਟਰ, ਉਹ ਤੁਹਾਡੀ ਮੈਰਿਜ ਨਵੀਂ ਹੈ ਜਾਂ ਪੁਰਾਣੀ ਹੈ। ਆਸਟ੍ਰੇਲੀਆ ਨੇ ਕੋਈ ਵੀ ਏਦਾਂ ਦਾ ਰੂਲ ਨਹੀਂ ਹੈ ਕਿ ਸਪਾਊਸ ਨਹੀਂ ਜਾ ਸਕਦਾ, ਸਪਾਊਸ ਬਿਲਕੁਲ ਜਾ ਸਕਦਾ, ਐਜ਼ ਲੌਂਗ ਐਜ਼ ਸਪਾਊਸ ਆਪਣੇ ਐਜ਼ ਅ ਸਪਾਊਸ ਦਾ ਕ੍ਰਾਈਟੀਰੀਆ ਫੁਲਫਿਲ ਕਰਦਾ। ਬਹੁਤ ਸਾਰੀ ਯੂਨੀਵਰਸਿਟੀਜ਼ ਇਹ ਕਹਿੰਦੀਆਂ ਕਿ ਜੇ ਤੁਸੀਂ ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਸਪਾਊਸ ਦੀ ਵੀ ਗ੍ਰੈਜੂਏਸ਼ਨ ਹੋਣੀ ਇੰਪੋਰਟੈਂਟ ਹੈ।
ਇੱਕ ਕ੍ਰਾਈਟੀਰੀਆਜ਼ ਡਿਪਾਰਟਮੈਂਟ ਦੇ ਤਾਂ ਆਪਣੇ ਹੈਗੇ ਹੀ ਹੈਗੇ, ਇਸ ਤੋਂ ਇਲਾਵਾ ਅਲੱਗ ਅਲੱਗ ਇੰਸਟੀਟਿਊਟਸ ਦੇ ਅਲੱਗ ਅਲੱਗ ਯੂਨੀਵਰਸਿਟੀਜ਼ ਕਾਲਜਿਸ ਦੇ ਆਪਣੇ ਕ੍ਰਾਈਟੀਰੀਆਜ਼ ਵੀ ਨੇ ਜਿਹੜੇ ਕਿ ਮੀਟ ਕਰਨੇ ਇੰਪੋਰਟੈਂਟ ਹੈ। ਇਹਦੇ ਤੋਂ ਇਲਾਵਾ ਤੁਹਾਡੇ ਫਾਈਨੈਂਸ਼ੀਅਲਸ, ਤੁਹਾਡੇ ਅਕੈਡੈਮਿਕਸ, ਉਹਨਾਂ ਦਾ ਅਪ ਟੂ ਡੇਟ ਹੋਣਾ, ਉਹਨਾਂ ਦੀ ਵੈਰੀਫਿਕੇਸ਼ਨ ਹੋਣਾ ਬਹੁਤ ਇੰਪੋਰਟੈਂਟ ਹੈ। ਰੀਸੈਂਟਲੀ ਜੇ ਗੱਲ ਕਰੀਏ, ਹਰਿਆਣਾ ਦੇ ਬਹੁਤ ਸਾਰੇ ਸਟੂਡੈਂਟਸ ਨੇ ਜਿਨ੍ਹਾਂ ਦੇ ਫਰੋਡ ਡਾਕੂਮੈਂਟਸ ਨੂੰ ਲੈ ਕੇ ਜਾਂ ਬੋਗਸ ਡਾਕੂਮੈਂਟਸ ਨੂੰ ਲੈ ਕੇ ਵੀਜ਼ਾ ਕੈਂਸਲੇਸ਼ਨ ਹੋਈ। ਇਹ ਜਿਹੜੀ ਵੀਜ਼ਾ ਕੈਂਸਲੇਸ਼ਨ ਹੋਈ ਸਿਰਫ ਉਹਨਾਂ ਸਟੂਡੈਂਟਸ ਲਈ ਨਹੀਂ ਹੋਈ ਜਿਹੜੇ ਇੰਡੀਆ ਬੈਠੇ, ਉਹ ਸਟੂਡੈਂਟਸ ਵੀ ਜਿਹੜੇ ਆਸਟ੍ਰੇਲੀਆ ਪਹੁੰਚ ਚੁੱਕੇ ਸੀਗੇ, ਡਿਪਾਰਟਮੈਂਟ ਨੇ ਰੀਵੈਰੀਫਾਈ ਕਰਕੇ ਡਾਕੂਮੈਂਟਸ ਨੂੰ ਵੀਜ਼ਾ ਕੈਂਸਲ ਕੀਤੇ। ਬਹੁਤ ਇੰਪੋਰਟੈਂਟ ਹੈ ਤੁਹਾਡਾ ਇਹ ਵੀ ਜਾਣਨਾ ਕਿ ਜਿਹੜਾ ਏਜੰਟ ਤੁਹਾਡੀ ਐਪਲੀਕੇਸ਼ਨ ਲਗਾ ਰਿਹਾ ਉਹਦੇ ਵਿੱਚ ਕਿਹੜੇ ਡਾਕੂਮੈਂਟਸ ਅਟੈਚ ਕਰਦਾ ਪਿਆ, ਕੀ ਉਹ ਏਜੰਟ ਤੁਹਾਨੂੰ ਇੱਕ ਐਕਨੋਲੇਜਮੈਂਟ ਦੇ ਰਿਹਾ ਕਿ ਤੁਹਾਡੀ ਐਪਲੀਕੇਸ਼ਨ ਲੌਂਚ ਹੋ ਚੁੱਕੀ ਹੈ, ਤੁਹਾਨੂੰ ਕੋਈ ਵਿਜੀਬਿਲਿਟੀ ਹੈਗੀ ਕਿ ਤੁਹਾਡੀ ਐਪਲੀਕੇਸ਼ਨ ਦੇ ਵਿੱਚ ਕੀ ਲੱਗਾ। GTE ਜਾਂ ਬਾਕੀ ਡਾਕੂਮੈਂਟਸ ਨੂੰ ਲੈ ਕੇ ਜਾਂ ਟੋਟਲ ਪ੍ਰੋਫਾਈਲ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਆਪਾਂ ਸੋਚਦੇ ਹਾਂ ਕਿ ਇਹ ਚੀਜ਼ਾਂ ਆਪਾਂ ਕੁਆਲੀਫਾਈ ਕਰਾਂਗੇ ਤਾਂ ਸਾਡਾ ਵੀਜ਼ਾ ਪਏਗਾ, ਇਹ ਚੀਜ਼ਾਂ ਹੋਣਗੀਆਂ ਤੇ ਆਪਾਂ ਵੀਜ਼ਾ ਪਾ ਸਕਦੇ। ਬਟ ਅਗੇਨ, ਵੀਜ਼ਾ ਪਾਉਣਾ ਮੋਟਿਵ ਨਹੀਂ ਹੈ, ਵੀਜ਼ਾ ਲੈ ਕੇ ਆਉਣਾ ਮੋਟਿਵ ਹੈ। ਤੇ ਉਹਦੇ ਲਈ ਸਭ ਤੋਂ ਇੰਪੋਰਟੈਂਟ ਹੈ ਕਿ ਤੁਹਾਡਾ ਏਜੰਟ ਜਿਹੜਾ ਤੁਸੀਂ ਚੂਜ਼ ਕਰਦੇ ਹੋ, ਠੀਕ ਹੈ, ਅਗਲੀ ਵਾਰ ਕਿਸੇ ਏਜੰਟ ਕੋਲ ਜਾਓ, ਆਪਣੀ ਫਾਈਲ ਅਸੈਸ ਕਰਾਉਣ ਜਾਓ। ਬਹੁਤ ਖਰੇ ਏਜੰਟਸ ਵੀ ਨੇ ਮਾਰਕੀਟ ਦੇ ਵਿੱਚ, ਬਹੁਤ ਐਕਸਪੀਰੀਅੰਸਡ ਵੀ ਨੇ, ਜਾਂ ਬਹੁਤ ਸਾਰੇ ਰਜਿਸਟਰਡ ਮਾਈਗ੍ਰੇਸ਼ਨ ਏਜੰਟਸ ਵੀ ਨੇ ਇੰਡੀਆ ਦੇ ਵਿੱਚ, ਜਿਨ੍ਹਾਂ ਨੂੰ ਇਸ ਇੰਡਸਟਰੀ ਦਾ ਐਕਸਪੀਰੀਅੰਸ ਹੈ, ਮਾਈਗ੍ਰੇਸ਼ਨ ਲੋ ਦਾ ਐਕਸਪੀਰੀਅੰਸ ਹੈ। ਕੀ ਅਪਡੇਟਸ ਆ ਰਹੇ ਆ ਸਟੂਡੈਂਟ ਵੀਜ਼ਾ ਨੂੰ ਲੈ ਕੇ ਜਾਂ ਵਿਜ਼ਿਟਰ ਵੀਜ਼ਾ ਨੂੰ ਲੈ ਕੇ, ਆਰ ਦੇ ਅਪ ਟੂ ਡੇਟ? ਉਹਨਾਂ ਨੂੰ ਮਾਈਗ੍ਰੇਸ਼ਨ ਲੋ ਦੀ ਇੰਨੀ ਜਾਣਕਾਰੀ ਹੈ, ਇਹਨਾਂ ਅਪਡੇਟਸ ਦੀ ਜਾਣਕਾਰੀ ਹੈ ਕਿ ਜਿਸ ਤਰ੍ਹਾਂ ਕੀ ਇੰਡਸਟਰੀ ਦੇ ਵਿੱਚ ਚੱਲ ਰਿਹਾ ਜਾਂ ਕਿੱਦਾਂ ਦੀ ਪ੍ਰੋਫਾਈਲਸ ਨੂੰ ਹਾਇਰ ਕਮਿਸ਼ਨ ਵੀਜ਼ਾਸ ਦੇ ਰਹੀ ਹੈ, ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੈ। ਜੇ ਤੁਹਾਨੂੰ ਨਹੀਂ ਹੈ, ਤੁਹਾਡੇ ਏਜੰਟ ਨੂੰ ਇਹ ਵਾਲੀ ਨੌਲੇਜ ਹੋਣੀ ਬਹੁਤ ਇੰਪੋਰਟੈਂਟ ਹੈ, ਤਾਂ ਹੀ ਉਹ ਤੁਹਾਡਾ ਵੀਜ਼ਾ ਸਕਸੈਸਫੁਲੀ ਤੁਹਾਨੂੰ ਲਿਆ ਕੇ ਦੇ ਸਕਦਾ। ਇਹਦੇ ਤੋਂ ਇਲਾਵਾ ਗੱਲ ਕਰੀਏ ਜੀ ਵਿਜ਼ਿਟਰ ਵੀਜ਼ਾ ਨੂੰ ਲੈ ਕੇ, ਵਿਜ਼ਿਟਰ ਵੀਜ਼ਾ ਦਾ ਬਹੁਤ ਅੱਛਾ ਸਕਸੈਸ ਰੇਟ ਆ ਰਿਹਾ ਇੰਡੀਆ ਤੋਂ, ਸਪੈਸ਼ਲੀ ਉਹਨਾਂ ਪ੍ਰੋਫਾਈਲਸ ਲਈ ਜਿਨ੍ਹਾਂ ਦਾ ਇੱਥੇ ਕੋਈ ਰਿਸ਼ਤੇਦਾਰ, ਕੋਈ ਦੋਸਤ, ਕੋਈ ਸਪੋਂਸਰਸ਼ਿਪ ਹੈ। ਤੇ ਪਲੱਸ ਜੇ ਤੁਹਾਡਾ ਇੰਡੀਆ ਦੇ ਵਿੱਚ ਕੋਈ ਖਰਾ ਬਿਜ਼ਨਸ, ਵਧੀਆ ਇੰਪਲੋਇਮੈਂਟ, ਯੂ ਹੈਵ ਇਨਸੈਂਟਿਵਸ ਕਿ ਤੁਸੀਂ ਫਾਈਨੈਂਸ਼ੀਅਲ ਟਾਈਜ਼ ਨੇ ਕਿ ਬਿਜ਼ਨਸ ਟਾਈਜ਼ ਨੇ, ਇਕਨੋਮਿਕ ਟਾਈਜ਼ ਨੇ ਕਿ ਆਸਟ੍ਰੇਲੀਆ ਦਾ ਵੀਜ਼ਾ ਲੈਣ ਤੋਂ ਬਾਅਦ, ਆਸਟ੍ਰੇਲੀਆ ਜਾਣ ਤੋਂ ਬਾਅਦ ਤੁਸੀਂ ਵਾਪਸ ਆਪਣੀ ਕੰਟਰੀ ਪਰਤੋਗੇ, ਜੇ ਤੁਸੀਂ ਡਿਪਾਰਟਮੈਂਟ ਨੂੰ ਇਹ ਪ੍ਰੂਵ ਕਰ ਸਕਦੇ ਹੋ, ਤੇ ਵਿਜ਼ਿਟਰ ਵੀਜ਼ਾ ਆਸਟ੍ਰੇਲੀਆ ਦਾ ਲੈਣਾ ਬਹੁਤ ਹੀ ਸੌਖਾ ਹੈ ਇਹਨਾਂ ਸਿਨਾਰੀਓਸ ਦੇ ਵਿੱਚ। ਇਹ ਪ੍ਰੂਵ ਕਰਨ ਲਈ ਕੋਈ ਜਾਦੂ ਦੀ ਛੜੀ ਨਹੀਂ ਹੈ ਕਿ ਦੋ ਚਾਰ ਡਾਕੂਮੈਂਟ ਲਾਏ, ITR ਲਗਾਤੀ, ਠੀਕ ਹੈ। ਫੋਰ ਐਗਜ਼ਾਮਪਲ, ITR ਦੀ ਲੈ ਕੇ ਚੱਲੀਏ, ਬਹੁਤ ਸਾਰੇ ਕਲਾਇੰਟ ਆ ਕੇ ਕਹਿੰਦੇ ਕਿ ਬਾਜੀ ਅਸੀਂ ITR ਵੀ ਲਗਾਈ ਸੀ ਤਾਂ ਹੀ ਸਾਡਾ ਵੀਜ਼ਾ ਨਹੀਂ ਆਇਆ। ਉਹ ITR ਜਿਹੜੀ ਤੁਸੀਂ ਲਗਾਈ ਸੀ ਉਹਦੇ ਵਿੱਚ ਤੁਹਾਡਾ ਨਿਲ ਦੀ ITR ਲੱਗੀ ਸੀ, ਦੈਟ ਮੀਨਸ ਜਿਹੜਾ ਉਹਦੇ ਤੇ ਟੈਕਸ ਪੇ ਕੀਤਾ ਉਹ ਮਿਨੀਮਮ ਅਮਾਊਂਟ ਤੇ $0 ਜਾਂ ₹0 ਤੁਸੀਂ ਟੈਕਸ ਪੇ ਕੀਤਾ, ਤੇ ਉਹਨੂੰ ਡਿਪਾਰਟਮੈਂਟ ਬਹੁਤ ਜ਼ਿਆਦਾ ਮਾਇਨੇ ਨਹੀਂ ਰੱਖਦੀ। ਤੇ ਇਸ ਲਈ ਬਹੁਤ ਇੰਪੋਰਟੈਂਟ ਹੈ ਦੇਖਣਾ ਕਿ ਜਿਹੜੀ ਐਪਲੀਕੇਸ਼ਨ ਲੱਗ ਰਹੀ ਹੈ ਉਹਦੇ ਵਿੱਚ ਕੀ ਫਾਈਨੈਂਸ਼ੀਅਲ ਟਾਈਜ਼ ਤੇ ਇਕਨੋਮਿਕ ਟਾਈਜ਼ ਤੁਸੀਂ ਸ਼ੋ ਕਰ ਰਹੇ ਹੋ। ਇਹਦੇ ਤੋਂ ਇਲਾਵਾ ਕੋਈ ਵੀ ਤੁਹਾਡੇ ਸਵਾਲ ਹੋਣ, ਤੁਹਾਡੀ ਕੋਈ ਵੀ ਕੁਸ਼ਚਨਸ, ਤੁਹਾਡੀ ਪ੍ਰੋਫਾਈਲ ਨੂੰ ਲੈ ਕੇ, ਤੁਹਾਡੀ ਯੂਨੀਵਰਸਿਟੀ ਜਾਂ ਸਟੱਡੀ ਆਪਸ਼ਨਸ ਨੂੰ ਲੈ ਕੇ ਕਿਸੇ ਤਰ੍ਹਾਂ ਦੇ ਵੀ ਸਵਾਲ ਹੋਣ, 15 ਅਪ੍ਰੈਲ ਤੋਂ ਲੈ ਕੇ 19 ਅਪ੍ਰੈਲ ਤੱਕ ਓਮ ਗਲੋਬਲ ਸੈਮੀਨਾਰ ਕਰਨ ਜਾ ਰਿਹਾ ਤੁਹਾਡੇ ਸ਼ਹਿਰ ਦੇ ਵਿੱਚ, ਜਲੰਧਰ, ਚੰਡੀਗੜ੍ਹ, ਅੰਮ੍ਰਿਤਸਰ, ਬਠਿੰਡਾ, 4 ਸ਼ਹਿਰਾਂ ਦੇ ਵਿੱਚ ਸੈਮੀਨਾਰਸ ਹੋ ਰਹੇ ਓਮ ਗਲੋਬਲ ਦੇ, ਜਿਹਦੇ ਵਿੱਚ ਓਮ ਗਲੋਬਲ ਦੀ ਐਕਸਪਰਟ ਟੀਮ, ਸਪੈਸ਼ਲੀ ਸਾਡੇ ਆਸਟ੍ਰੇਲੀਆ ਤੋਂ ਆਏ ਵੀਜ਼ਾ ਐਕਸਪਰਟ ਮਨਪ੍ਰੀਤ ਸਿੰਘ ਉੱਥੇ ਹੋਣਗੇ, ਜਿਨ੍ਹਾਂ ਨੂੰ ਮਿਲ ਕੇ ਤੁਸੀਂ ਪਰਸਨਲੀ ਆਪਣੀ ਪ੍ਰੋਫਾਈਲ ਅਸੈਸ ਕਰਾ ਕੇ ਆਪਣੀ ਆਪਸ਼ਨਸ ਦੇਖ ਸਕਦੇ ਹੋ ਕਿ ਆਸਟ੍ਰੇਲੀਆ ਦੇ ਵਿੱਚ ਕਿਹੜੇ ਸ਼ਹਿਰ, ਕਿਹੜੀ ਯੂਨੀਵਰਸਿਟੀ ਜਾਂ ਕਿਹੜੇ ਇੰਸਟੀਟਿਊਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ, ਆਪਣਾ ਦਾਖਲਾ ਲੈ ਸਕਦੇ ਹੋ। ਪਲੱਸ ਅਕੋਰਡਿੰਗਲੀ ਤੁਹਾਨੂੰ ਇੱਕ ਚੈੱਕਲਿਸਟ ਵੀ ਦਿੱਤੀ ਜਾਏਗੀ ਕਿ ਕਿਹੜੇ ਕਿਹੜੇ ਡਾਕੂਮੈਂਟਸ ਜ਼ਰੂਰੀ ਨੇ ਵੀਜ਼ਾ ਐਪਲੀਕੇਸ਼ਨ ਲਈ, ਜਿਹਦੇ ਬੇਸਿਸ 'ਤੇ ਆਪਾਂ ਵਧੀਆ ਆਊਟਕਮ ਲੈ ਸਕਦੇ ਹਾਂ। ਇਹਦੇ ਤੋਂ ਇਲਾਵਾ ਕੋਈ ਵੀ ਤੁਹਾਡੇ ਸਵਾਲ ਹੋਣ, ਤੁਸੀਂ ਸਾਡੇ ਸੈਮੀਨਾਰ ਦੇ ਵਿੱਚ ਪਰਸਨਲੀ ਇਹ ਚੀਜ਼ਾਂ, ਡਾਕੂਮੈਂਟਸ ਲੈ ਕੇ ਵਿਜ਼ਿਟ ਕਰੋਗੇ ਉਸੇ ਵੇਲੇ ਅਸੈਸਮੈਂਟ ਕਰਕੇ, ਅਤੇ ਪਲੱਸ
ਉਸੇ ਵੇਲੇ ਔਨ ਸਪੋਟ ਐਡਮਿਸ਼ਨਸ ਦੀ ਆਪਸ਼ਨਸ ਵੀ ਅਵੇਲੇਬਲ ਹੈ। ਜੇ ਤੁਸੀਂ ਉਸੇ ਵੇਲੇ ਮਨ ਬਣਾਉਂਦੇ ਹੋ, ਉਸੇ ਵੇਲੇ ਤੁਹਾਡੀ ਆਫਰ ਲੈਟਰ ਅਪਲਾਈ ਕੀਤੀ ਜਾਏਗੀ, ਤਾਂ ਕਿ ਤੁਹਾਡਾ ਜਿਹੜਾ ਟਰਨ ਅਰਾਊਂਡ ਟਾਈਮ ਹੈ, ਜਿਹੜਾ ਨੈਕਸਟ ਮਈ ਜਾਂ ਜੂਨ ਦਾ ਇਨਟੇਕ ਹੈ, ਉਹ ਤੁਸੀਂ ਮਿਸ ਨਾ ਕਰੋ ਤੇ ਉਹਦੇ ਵਿੱਚ ਤੁਹਾਡੀ ਐਡਮਿਸ਼ਨ ਹੋਵੇ। ਤੁਸੀਂ ਇਸ ਵੀਡੀਓ ਦੇ ਥੱਲੇ ਵੀ ਆਪਣੇ ਕਮੈਂਟਸ ਛੱਡ ਸਕਦੇ ਹੋ ਕਿਸੇ ਵੀ ਤਰ੍ਹਾਂ ਦੇ ਸਵਾਲ। ਕੋਸ਼ਿਸ਼ ਕਰਾਂਗੇ ਇੱਕ ਰੈਗੂਲਰ ਬੇਸਿਸ ਤੋਂ ਹਰ ਹਫਤੇ ਲਾਈਵ ਹੋ ਕੇ ਇਸ ਅਪਡੇਟਸ ਬਾਰੇ, ਆਸਟ੍ਰੇਲੀਆ ਬਾਰੇ, ਸਟੂਡੈਂਟ ਵੀਜ਼ਾ ਬਾਰੇ ਅਪਡੇਟਸ ਦਿੱਤੀਆਂ ਜਾਣ, ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕੀਤੀ ਜਾਵੇ। ਇਜਾਜ਼ਤ ਲੈਂਦੇ ਹਾਂ ਜੀ ਅੱਜ ਲਈ, ਧੰਨਵਾਦ।